ਸਰਕਾਰੀ ਹਸਪਤਾਲ ਮਲੇਰਕੋਟਲਾ ਡਾਕਟਰਾਂ ਦੀ ਕਮੀ ਦੇ ਚੱਲਦਿਆਂ ਇੱਕ ਵਾਰ ਫਿਰ ਸੁਰਖੀਆਂ ਵਿੱਚ ਆ ਚੁੱਕਿਆ। ਮਰੀਜ਼ਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਦੂਰ ਦੁਰਾਡੇ ਪਿੰਡਾਂ ਤੋਂ ਆ ਕੇ ਵੀ ਕਈ ਵਾਰ ਉਹਨਾਂ ਨੂੰ ਡਾਕਟਰਾਂ ਦੇ ਨਾ ਮਿਲਣ ਕਾਰਨ ਮਾਯੂਸ ਹੀ ਪਰਤਣਾ ਪੈਂਦਾ ਹੈ, ਜਿਸ ਨਾਲ ਪੈਸਾ ਸਮਾਂ ਤਾਂ ਲੱਗਦਾ ਹੀ ਹੈ, ਨਾਲ ਹੀ ਕਈ ਵਾਰੀ ਬਿਮਾਰੀ ਵੀ ਵੱਧ ਜਾਂਦੀ ਹੈ। ਉਹਨਾਂ ਆਖਿਆ ਕਿ ਪਰਚੀਆਂ ਤਾਂ ਕੱਢ ਦਿੱਤੀਆਂ ਜਾਂਦੀਆਂ ਨੇ, ਪਰੰਤੂ ਮਰੀਜ਼ਾਂ ਨੂੰ ਇਹ ਨਹੀਂ ਦੱਸਿਆ ਜਾਂਦਾ ਹੈ ਕਿ ਕਿਹੜਾ ਡਾਕਟਰ ਛੁੱਟੀ 'ਤੇ ਹੈ ਅਤੇ ਕੌਣ ਇਲਾਜ ਕਰੇਗਾ, ਜਿਸ ਕਾਰਨ ਲੰਮੇ ਇੰਤਜ਼ਾਰ ਤੋਂ ਬਾਅਦ ਵੀ ਡਾਕਟਰਾਂ ਦੀਆਂ ਖਾਲੀਆਂ ਕੁਰਸੀਆਂ ਦੇ ਹੀ ਦਰਸ਼ਨ ਕਰਕੇ ਮੁੜਨਾ ਪੈਂਦਾ ਹੈ। ਇਸ ਮੌਕੇ ਜਦੋਂ ਡਿਊਟੀ ਅਫਸਰ ਡਾਕਟਰ ਜੋਤੀ ਕਪੂਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਵੱਖ ਵੱਖ ਕਾਰਨਾਂ ਕਾਰਨ ਕਈ ਡਾਕਟਰ ਛੁੱਟੀ 'ਤੇ ਨੇ ਅਤੇ ਹੈਰਾਨਗੀ ਉਸ ਵੇਲੇ ਹੋਈ ਜਦੋਂ ENT ਦੀ ਡਾਕਟਰ ਨੂੰ ਐਮਰਜੈਂਸੀ ਅਤੇ OPD ਦੋਵਾਂ ਜਗ੍ਹਾ ਦੀ ਜ਼ਿੰਮੇਵਾਰੀ ਸਾਂਭਦਿਆਂ ਵੇਖਿਆ ਗਿਆ। ਇਸ ਸੰਬੰਧੀ ਜਦੋਂ CMO ਸੰਗਰੂਰ ਡਾਕਟਰ ਰਾਜ ਕੁਮਾਰ ਨਾਲ ਫੋਨ 'ਤੇ ਰਾਬਤਾ ਕੀਤਾ ਗਿਆ ਤਾਂ ਉਹਨਾਂ ਆਖਿਆ ਕਿ ਡਾਕਟਰਾਂ ਦੀ ਛੁੱਟੀ ਕਾਰਨ ਇਹ ਸਮੱਸਿਆ ਆਈ ਹੈ, ਪਰੰਤੂ 2 ਡਾਕਟਰ ਗਾਇਨੀ ਵਾਰਡ ਵਿੱਚ ਉਪਲਬਧ ਨੇ ਅਤੇ 1 OPD ਅਤੇ ਐਮਰਜੈਂਸੀ ਵਿੱਚ ਮੌਜੂਦ ਹੈ। ਜੇਕਰ ਕੋਈ ਸਮੱਸਿਆ ਹੁੰਦੀ ਹੈ ਤਾਂ ਸਥਾਨਕ ਹਸਪਤਾਲ ਪ੍ਰਸ਼ਾਸਨ EMO ਨੂੰ ਬੁਲਾ ਲਵੇਗਾ। ਆਜ਼ਾਦ TV ਨਿਊਜ਼ ਲਈ ਮਲੇਰਕੋਟਲਾ ਤੋਂ ਮੁਹੰਮਦ ਕਾਜ਼ਮ ਦੇ ਨਾਲ ਸ਼ਾਹਿਦ ਜ਼ੁਬੈਰੀ ਦੀ ਰਿਪੋਰਟ। ਲੰਬੇ ਸਮੇਂ ਤੋਂ ਮੈਂ ਸਿਵਲ ਹਸਪਤਾਲ ਦੇ ਅੰਦਰ ਸਮਾਜ ਸੇਵੀ ਤੌਰ 'ਤੇ ਆਉਂਦਾ ਜਾਂਦਾ ਰਹਿੰਦਾ, ਪਰ ਅੱਜ ਜਦੋਂ ਮੈਂ ਸੁਬਾਹ ਆਇਆ ਤਾਂ ਮੈਨੂੰ ਬੜਾ ਦੇਖ ਕੇ ਅਫਸੋਸ ਹੋਇਆ ਕਿ ਜਿੰਨੇ ਵੀ OPD ਡਾਕਟਰ ਨੇ ਅੱਜ ਉਹ ਛੁੱਟੀ 'ਤੇ, ਜੇ ਨੱਕ ਕੰਨ ਦੀ ENT ਡਾਕਟਰ ਹੈ ਗਿਫਟੀ, ਉਹਨਾਂ ਦੀ ਐਮਰਜੈਂਸੀ ਲੱਗੀ ਹੋਈ ਹੈ, ਤੋ ਐਮਰਜੈਂਸੀ ਵੀ ਅਟੈਂਡ ਕਰ ਰਹੇ ਹਨ ਅਤੇ OPD ਕਰ ਰਹੇ। ਜਿਹੜੇ ਪੇਸ਼ੈਂਟ ਮੈਡੀਸਨ ਦੇ ਨੇ ਉਹ ਅੱਜ ਧੱਕੇ ਖਾ ਰਹੇ ਨੇ, ਉਹਨਾਂ ਨੂੰ ਕੋਈ ਡਾਕਟਰ ਨਹੀਂ ਮਿਲ ਰਿਹਾ। ਐਮਰਜੈਂਸੀ ਡਾਕਟਰ ਜਿਹੜੇ ਨੇ ਉਹ ਤਾਂ ਐਮਰਜੈਂਸੀ ਸੇਵਾਵਾਂ ਦੇ ਸਕਦੇ ਨੇ, ਐਮਰਜੈਂਸੀ ਜੋ ਦਵਾਈ ਉਹ ਮਿਲੂਗੀ, ਜਿਹੜੀ ਪੇਸ਼ੈਂਟ ਨੂੰ ਮੈਡੀਸਨ ਦੇ ਪੇਸ਼ੈਂਟ ਨੂੰ ਨਹੀਂ ਮਿਲ ਰਿਹਾ। ਅਤੇ ਇੱਥੋਂ ਇੱਕ ਡਾਕਟਰ ਸੁਖਵਿੰਦਰ ਸਿੰਘ ਹੈਗੇ ਚਮੜੀਆਂ, ਉਹਨਾਂ ਦੀ ਡਿਊਟੀਆਂ 'ਚ ਭਵਾਨੀਗੜ੍ਹ ਲਾਈ ਹੋਈ ਹੈ ਕੈਂਪ ਦੇ ਅੰਦਰ। ਮੈਂ ਸਰਕਾਰ ਤੋਂ ਅਤੇ ਸਿਵਲ ਸਰਜਨ ਤੋਂ ਇਹ ਮੰਗ ਕਰਦਾ ਹਾਂ ਕਿ ਜਦੋਂ ਅਜਿਹੀ ਸਥਿਤੀ ਆ ਜਾਏ ਹਸਪਤਾਲ ਦੇ ਅੰਦਰ, ਤਾਂ ਜਿਵੇਂ ਸਾਡੇ ਡਾਕਟਰ ਬਾਹਰ ਡਿਊਟੀਆਂ ਲੱਗਦੇ ਹਨ, ਆਸੇ ਪਾਸੋਂ ਡਾਕਟਰ ਇੱਥੇ ਵੀ ਡਿਊਟੀਆਂ ਲੈ ਜਾਣ ਤਾਂ ਕਿ ਮਰੀਜ਼ਾਂ ਨੂੰ ਕਿਸੇ ਕਿਸੇ ਨੂੰ ਦਿੱਕਤ ਨਾ ਆਵੇ। ਹਸਨ ਤੋਂ ਆਇਆ ਜੀ, ਕਿਹਨੂੰ ਡਾਕਟਰ ਨੂੰ ਦਿਖਾਉਣਾ ਸੀ? ਅਸੀਂ ਹੱਡੀਆਂ ਵਾਲੇ ਡਾਕਟਰ ਸਾਹਿਬ ਨੂੰ ਦਿਖਾਉਣਾ ਸੀਗਾ ਜੀ। ਹਾਂਜੀ, ਤੇ ਉਹ ਮਿਲੇ ਨਹੀਂ ਹਨਗੇ, ਭਾੜਾ ਕਰਾ ਲਾ ਕੇ ਆਏ ਆ, ਹੁਣ ਫ੍ਰੀ ਹੋਵਾਂ ਜੀ। ਕਿੰਨੀ ਵਾਰ ਆ ਚੁੱਕੇ ਤੁਸੀਂ? ਅਸੀਂ ਆ ਹੁਣ 4-5 ਗੇਰ ਆ ਗਏ ਜੀ। 4-5 ਵਜੇ ਮਿਲੇ ਨਹੀਂ? ਨਾ, ਪਹਿਲਾਂ ਮਿਲੇ ਸੀਗੇ, ਹੋ ਗਏ ਅੱਜ 2 ਹਫ਼ਤੇ, ਹੁਣ ਨਹੀਂ ਮਿਲੇ ਹੈ। ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ? ਬਹੁਤ ਮੁਸ਼ਕਲ ਆ ਜੀ, ਬੜੇ ਪਾਇਆ ਪਿਆਗਾ, ਕਿੱਥੇ ਜਾ ਕੇ ਕੁੱਕੀਏ। ਦਵਾਈ ਨੂੰ ਆਏ ਤੇ ਵੀਰੇ 10 ਦਿਨਾਂ ਦੀ ਦਵਾਈ ਦਿੱਤੀ, 10 ਦਿਨਾਂ ਬਾਅਦ ਆਏ, ਮਿਲੇ ਨੀ ਹੈਗੇ? ਨਾ, ਮਿਲੇ ਨੀ। ਹਸਪਤਾਲ ਚ ਡਾਕਟਰ ਦਿੰਦੇ ਲੱਗੇ ਹੋਏ ਨੇ, ਕਿੰਨੇ ਡਾਕਟਰ ਹਜੇ ਨੇ, ਕਿੰਨੇ ਛੁੱਟੀ ਤੇ? ਮੌਜੂਦਾ ਟਾਈਮ ਤੇ ਜਿਹੜੇ 2 ਡਾਕਟਰ ਸਾਡੇ ਨੇ ਉਹ ਪੈਟਰਨਿਟੀ ਲੀਵ ਤੇ ਨੇ। ਡਾਕਟਰ ਅਖਤਰ ਦੀ ਮਦਰ ਦੀ ਡੈਥ ਹੋ ਗਈ, ਇਸ ਕਰਕੇ ਸਡਨਲੀ ਉਹਨਾਂ ਨੂੰ ਛੁੱਟੀ 'ਤੇ ਜਾਣਾ ਪਿਆ। ਡਾਕਟਰ ਜਸਵਿੰਦਰ ਵੀ ਆਪਣੇ ਕਿਸੇ ਜ਼ਰੂਰੀ ਕੰਮ ਕਰਕੇ ਅੱਜ ਛੁੱਟੀ 'ਤੇ ਹੈਗੇ ਨੇ, ਅਤੇ ਇਸ ਵੇਲੇ ਮੈਂ ਹਾਜ਼ਰ ਹੈਗੀ ਹਾਂ ਡਿਊਟੀ 'ਤੇ, ਨਾਲੇ ਸਾਡੇ ਐਮਰਜੈਂਸੀ ਡਾਕਟਰ ਗਿਫਟੀ ਸੰਭਾਲ ਰਹੇ ਹੈਗੇ ਨੇ। ਇੱਕ ਡਾਕਟਰ ਦੀ ਈਵਨਿੰਗ ਡਿਊਟੀ ਲੱਗੀ ਹੋਈ ਹੈ, ਇੱਕ ਦੀ ਨਾਈਟ ਲੱਗੀ ਹੋਈ ਹੈ, ਇੱਕ ਜਿਹੜੇ ਡਾਕਟਰ ਕੱਲ੍ਹ ਨਾਈਟ ਕਰਕੇ ਗਏ ਨੇ ਉਹ ਆਫ 'ਤੇ ਹੈਗੇ ਨੇ। ਬੇਟਾ, ਜਿਹੜੇ ਮਰੀਜ਼ ਹੁਣ ਜਿਹੜੇ ਆ ਰਹੇ ਨੇ OPD ਦੇ ਵਿੱਚ ਮੈਡੀਸਨ ਦੇ, ਉਹਨਾਂ ਦਾ ਹਲਕੇ ਕੱਲ ਫੇਰ ਛੁੱਟੀ ਹੈ, ਉਹ ਵਿਚਾਰੇ ਕਿੱਥੇ ਜਾਣਗੇ? ਐਮਰਜੈਂਸੀ, ਸਾਡੀ ਐਮਰਜੈਂਸੀ ਸੇਵਾਵਾਂ ਖੁੱਲੀਆਂ ਨੇ, ਜਿਹੜੇ ਉੱਥੇ ਡਾਕਟਰ ਨੇ ਮੇਰੀ ਨੋਟਿਸ ਨਹੀਂ ਲਿਆ ਗਿਆ ਵੀ ਕਿਸੇ ਵੀ ਪੇਸ਼ੈਂਟ ਨੂੰ ਉਹਨਾਂ ਨੇ ਦਵਾਈ ਲਿਖਣ ਤੋਂ ਮਨਾ ਕੀਤਾ ਹੋਵੇ। ਮੈਡਮ, ਇਹ ਨਹੀਂ ਡਾਕਟਰ ਸਾਹਿਬ, ਦਵਾਈ ਲਿਖਣ ਨੂੰ ਮਨਾ ਨਹੀਂ ਹੈ, ਉਹ ENT ਡਾਕਟਰ ਨੇ, ਇੱਕ ਬੰਦਾ ਪੈਸੇ ਹੈਗਾ ਉਹਦਾ ਮੈਡੀਸਨ ਦਾ,
ਐਮਰਜੈਂਸੀ ਡਿਊਟੀ ਤਾਂ ਹੈ ਨਹੀਂ, ਐਮਰਜੈਂਸੀ ਤਾਂ ਡਿਊਟੀ ਉਹ ਦੇਣਗੇ ਜਿਹੜੀ ਹੈਗੀ, ਜਿਹੜੀ ਆਨ ਲੇਵ ਜਿਹੜੀ ਬੰਨੀ ਹੈ ਡਾਕਟਰ ਵਾਰਡ ਵੀ ਚੈੱਕ ਕਰਨੇ ਨੇ ਸਾਡੇ ਕੋਲ ਦੋ ਕੁ ਦਿਨ ਪਹਿਲਾਂ ਇੱਥੇ ਲਗਾ ਕੇ ਗਏ ਸੀਗੇ ਉਸ ਵੇਲੇ ਅਸੀਂ ਸਾਨੂੰ ਦੱਸਤਾ ਸੀਗਾ ਵੀ ਦੋ ਡਾਕਟਰ ਸਾਡੇ ਲੀਵ ਤੇ ਜਾ ਰਹੇ ਨੇ। ਅੱਜ ਦੀ ਸਥਿਤੀ ਬਾਰੇ ਮੈਂ ਪੁੱਛਣਾ, ਅੱਜ ਤਾਂ ਨਹੀਂ, ਮੈਂ ਸਪੈਸ਼ਲੀ ਨਹੀਂ ਫੋਨ ਕੀਤਾ ਕਿਉਂਕਿ ਇਹੋ ਜਿਹੀ ਕੋਈ ਦਿੱਕਤ ਆਈ ਨਹੀਂ ਸੀਗੀ, ਮੇਰੇ ਨੋਟਿਸ ਨਹੀਂ ਕੋਈ ਆਇਆ।